सरकार जिन्ना मर्जी देरी करे असी डिटरमिंड हाँ और ये मोर्चा फतेह होएगा। जे सरकार प्रोक्योरमेंट दे विच कोई इड़केट आऊगी असी उहदा विरोध डट के करांगे। दिल्ली दियां बरूहां ते बैठे किसानां वल्लों हर कोशिशां कीतियां जा रहियां ने कि आखिर केंद्र सरकार यह खेती कानून रद्द कर देवे, पर सरकार टस तो मस हुंदी नज़र नहीं आ रही, सगों दिन ब दिन नवी तो नवीं चालां खेड़दी हुई नज़र आ रही है। बाड़ी दा सीजन शुरू हो चुक्या पर किसान दिल्ली दियां सरहदां ते बैठे ने। केंद्र वल्लों एक होर चाल खेडी गई है कि फसल की सीधी अदायगी की जाए, जिस तों बाद किसान लीडरां वल्लों लुधियाणा दे विखे एक मीटिंग की गई। इस मीटिंग दौरान बलबीर सिंह राजेवाल ने कहा कि सरकार किसानों ते आड़तियां दी आपसी भाईचारक सांझ खत्म करना चाहती है। नाल ही इस मीटिंग च होर जथेबंदियों नूं किसानों का साथ देण दी भी अपील की गई है। अंदोलन के उत्ते कोई बहुत असर नहीं है, एवं चर्चा का विषय बनाया गया। अंदोलन च पिंडां ने फैसले कर ले हुए ने भी साड़ी एक टीम उत्थे रहा करेगी, दस पिंड बंदियां दी वध दी भी किसी पिंड जिदा जिदा पिंड वड्डा उत्थे वध बंदे भी होणगे ते उह वापस उदों आउणगे जदों नवीं टीम चली जाएगी। तो पर फिर भी अंदोलन नूं तेज़ करन वास्ते अज असीं सारियां जथेबंदियां जिहड़ियां साडे संपर्क च आ सकियां उहनां नूं सद्दा दित्ता भी उह भी इहदे विच होर तेज़ी नाल अपनी शमूलियत करन। तो वो चर्चा फिलहाल चल रही है, असी समझते हाँ कि ये जिहड़ा मोर्चा है आखिर सरकार जिन्ना मर्जी देरी करे असी डिटरमिंड हाँ और ये मोर्चा फतेह होएगा। जिहड़े उन्होंने स्पैसीफिकेशन च तब्दीली की सी उह तां उन्होंने लैटर विड्रा कर लिया, असी उहदा जदों विरोध किया उहदे बाद उन्होंने वो लैटर विड्रा कर ली है, पुरानियां स्पैसीफिकेशनस रहणगियां। हाँ, खरीदण वेले जिहड़े अड़िके डाए जा रहे ने उह सरकार दी कोशिश है भी किसानां नूं परेशान करके या तां अंदोलन नूं प्रभावित कर सकूं, इदां दे उहनां दे मन च हो सकदी है, या फिर इहो जिहे जिहड़े नॉर्म्स तय किए जा रहे ने जिहड़े प्रैक्टिकेबल नहीं, लागू करना उहनां नूं एडा सौखा नहीं, इस करके असीं समझदे उह गलत है। असीं उहदा विरोध करदे हां जिहड़े सरकार ने इदां दीआं हदायतां जारी कीतियां, और जे सरकार प्रोक्योरमेंट दे विच कोई इड़केट आऊगी असीं उहदा विरोध डट के करांगे। उधर कादियां यूनियन दे प्रधान हरमीत सिंह कादियां ने कहा कि सरकार अजिहियां हरकतां करके अंदोलन नूं कमजोर करना चाहुंदी है। अज जिहड़ी मीटिंग सी इह जिहड़ी एसोसीएशन इत्थे पीएयू एसोसीएशन वल्लों स्टूडेंट्स वल्लों कराई गई सी, ते इह जिहड़ा एपीसोड दा साडा संघर्ष दा अगला एपीसोड आ भी जिहड़ा भी हर वर्ग च पिछे साडी मदद कर रहा उहनूं ऑर्गनाइज़ तरीके नाल असीं उहदी मदद लै सकीए। आउण वाला जिहड़ा पीरियड आ उह वाढी दा वा, जदों किसानां ने कितना कितें अपनी वाढी करन आउणा, पर पिंडां दे विच ड्यूटियां लग्गियां होईआं, हर पिंड चों छोटे चों 10 वड्डिआं चों 20 बंदे हर वेले उत्थे हाज़र रहणगे, पर फिर भी होर अग्गे ऑर्गनाइजेशन नूं असीं मंग कीती आ भी सारे साडी लड़ाई दे विच साथ देण। ਜਿਹੜਾ ਹੱਲ ਆ ਇਹ ਸਰਕਾਰਾਂ ਨੂੰ ਆਪਣੇ ਲੈਵਲ 'ਤੇ ਹੱਲ ਕਰਨਾ ਚਾਹੀਦਾ ਸੀ। ਸਾਡੀ ਬੜੀ ਮੰਗ ਆ ਵੀ ਏ ਪੀ ਐਮ ਸੀ ਮੰਡੀ ਦੇ ਵਿੱਚ ਐਕਟ ਕਲੀਅਰ ਆ ਵੀ ਕਿਸਾਨ ਨੂੰ ਆਜ਼ਾਦੀ ਹੋਣੀ ਚਾਹੀਦੀ, ਉਹ ਬਲਵੇਸ਼ਕ ਸਿੱਧੀ ਪੇਮੈਂਟ ਲੈ ਲਵੇ, ਬੇਸ਼ੱਕ ਉਹ ਆੜਤੀ ਥੂ ਲੈ ਲਵੇ। ਇਸ ਕਰਕੇ ਆਉਣ ਵਾਲੇ ਸਮੇਂ 'ਤੇ ਸਰਕਾਰ ਨੇ ਜੇ ਇਹ ਹੱਲ ਕੀਤਾ ਹੋਇਆ ਸਟੇਟ ਸਰਕਾਰ ਨੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਇਹ ਤਾਂ ਬਹੁਤ ਹਾਸੋਹੀਣੀ ਗੱਲ ਆ ਜੀ, ਸਭ ਤੋਂ 2020 ਦਾ ਕੋਵਿਡ-19 ਦਾ ਬਹੁਤ ਵਧੀਆ ਐਗਜ਼ੈਂਪਲ ਆ। ਇੰਡਸਟਰੀ ਦੇ ਵਿੱਚੋਂ ਹਟੇ ਹੋਏ ਲੋਕ ਤੁਰ ਕੇ ਵਾਪਸ ਗਏ ਆਪਣੇ ਯੂਪੀ ਬਿਹਾਰ ਨੂੰ, ਅਤੇ ਇੱਕ ਖੇਤਾਂ ਦੇ ਵਿੱਚ ਕਰਦੇ ਹੋਏ ਜਿਹੜੇ ਸਾਡੇ ਮਜ਼ਦੂਰ ਭਾਈ ਸੀਗੇ ਸਾਡੇ ਨਾਲ ਰਹਿੰਦੇ ਸੀ, ਉਹਨਾਂ ਨੂੰ ਰਾਸ਼ਨ ਵੀ ਭਰਪੂਰ ਮਿਲਿਆ ਅਤੇ ਉਹਨਾਂ ਨੂੰ ਨੌਕਰੀਆਂ ਤਨਖਾਹ ਵੀ ਪੂਰੀ ਮਿਲੀ, ਅਤੇ ਉਹ ਆਪਣਾ ਕੋਈ ਉਹਨਾਂ ਨੂੰ ਘਾਟਾ ਨਹੀਂ ਪੈਣ ਦਿੱਤਾ। ਅਤੇ ਜਿਹੜੇ ਮਜ਼ਦੂਰ ਕਿਸਾਨੀ ਦੇ ਵਿੱਚ ਸੀ ਉਹਨੂੰ ਕਿਸੇ ਇੱਕ ਜਗ੍ਹਾ ਨੌਕਰੀ ਐਂ ਨਹੀਂ ਹੋਇਆ ਵੀ ਨੌਕਰੀ ਤੋਂ ਬੇਰੁਜ਼ਗਾਰ ਹੋ ਗਏ, ਅਤੇ ਇੰਡਸਟਰੀ ਦੇ ਵਿੱਚ ਇੰਨੀ ਕੁ ਲੇਬਰ ਬੇਰੁਜ਼ਗਾਰ ਹੋ ਚੁੱਕੀ ਆ ਵੀ ਜਿਹੜੀ ਉਹ ਹੱਦ ਤੱਕ ਪੂਰੀ ਨਹੀਂ ਆ ਸਕੀ, ਇਸ ਕਰਕੇ ਇਹ ਸਿਰਫ ਰਿਲੇਸ਼ਨ ਖਰਾਬ ਕਰਨ ਨੂੰ ਆਪਣੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ ਇਹ ਵਾਅਦਾ ਕਰ ਲਿਆ ਸੀ ਸਾਨੂੰ 4th-5th ਮੀਟਿੰਗ 'ਚ ਵੀ ਅਸੀਂ ਇਹ ਬਿੱਲ ਨਹੀਂ ਲੈ ਕੇ ਆਵਾਂਗੇ, ਸਾਡੀਆਂ 5 ਮੰਗਾਂ ਦੇ ਵਿੱਚ ਮੁੱਖ ਮੰਗ ਸੀਗੀ, ਅਤੇ ਦੁਬਾਰਾ ਜੇ ਲੈ ਕੇ ਆ ਰਹੀ ਆ ਤਾਂ ਜਿਹੜੇ ਕਹਿੰਦੇ ਸੀ ਤੁਹਾਨੂੰ ਡਰ ਆ ਤੁਹਾਡੇ ਅੰਦਾਜ਼ੇ ਨੇ, ਇਹ ਅੰਦਾਜ਼ੇ ਸਾਡੇ ਕਲੀਅਰ ਹੋ ਰਿਹਾ ਅਤੇ ਇਹਨੇ ਨੀਤੀ ਸਾਹਮਣੇ ਆ ਰਹੀ ਹੈ। ਜਿਹੜੇ ਕਿਸਾਨਾਂ ਦੇ ਨਾਂ 'ਤੇ ਆਪਣੀ ਇਹਨਾਂ ਆਪਣੀ ਰੋਟੀਆਂ ਸੇਕ ਰਹੇ ਨੇ, ਇਹਨਾਂ ਨੂੰ ਆਪ ਸ਼ਰਮ ਆਉਣੀ ਚਾਹੀਦੀ ਹੈ। ਐਡੀ ਬੜੀ ਐਜੀਟੇਸ਼ਨ ਚੱਲ ਰਹੀ ਆ, ਪਹਿਲਾਂ ਉਸ ਫੈਸਲੇ ਵੱਲ ਧਿਆਨ ਦੇਣ, ਇਹ ਜਿਹੜੀਆਂ ਇਲੈਕਸ਼ਨ ਆਪਣੇ ਇਲੈਕਟੋਰਲ ਜਾਂ 2022 ਵੱਲ ਦੇਖ ਰਹੇ ਆ, ਫਿਰ ਉਹ ਤੁਹਾਨੂੰ ਕਦੀ ਵੀ ਤੁਹਾਡੇ ਖੇਤੀ ਵੱਲ ਤੁਹਾਡੇ ਲਾਅ ਵੱਲ ਨਹੀਂ ਦੇਖਣਗੇ ਨਾ ਤੁਹਾਡੀ ਕਮਾਈ ਵੱਲ ਦੇਖਣਗੇ। ਡਕੈਤ ਸਾਹਿਬ 'ਤੇ ਹਮਲਾ ਹੋਇਆ, ਬੀਜੇਪੀ ਦੇ ਲੀਡਰ ਸਿਰਫ ਹਮਲੇ ਨਹੀਂ ਹੋ ਰਹੇ, ਕਾਲੇ ਝੰਡੇ ਦਿਖਾਏ ਜਾ ਰਹੇ ਆ, ਅਤੇ ਉਹਦੇ ਜਿਹੜੇ ਹਮਲੇ ਹੋ ਰਹੇ ਨੇ ਉਹ ਗੋਲੀ ਨਾਲ ਕੀਤੇ ਆ, ਵੱਟਿਆ ਨਾਲ ਕੀਤੇ। ਡਾਕਟਰ ਦਰਸ਼ਨਪਾਲ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਇਸ ਮੀਟਿੰਗ ਤੋਂ ਬਾਅਦ
ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਅੰਦੋਲਨ ਨੂੰ ਹੋਰ ਵਧਾਉਣ ਦੇ ਲਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਨਾਲ ਹੀ ਕੇਂਦਰ ਦੀ ਇਸ ਚਿੱਠੀ ਤੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਕਰਨ ਦੇ ਲਈ ਅਜਿਹੇ ਹੱਥ ਕੰਡੇ ਵਰਤ ਰਹੀ ਹੈ। ਪੰਜਾਬ ਛੱਡੋ ਪੂਰਾ ਦੇਸ਼, ਇਹਨਾਂ ਪੋਲੀਟੀਕਲ ਪਾਰਟੀਆਂ ਨੇ ਨਸ਼ੇ ਦੀ ਦਲਕ ਦਲਦਲ ਦੇ ਵਿੱਚ ਧਕੇ ਲਿਆ। ਇਹਨਾਂ ਨੇ, ਇਹ ਜ਼ਿੰਮੇਵਾਰ ਲੋਕ ਨੇ ਜਿਹੜੇ ਅੱਜ ਨਸ਼ੇ ਦੀਆਂ ਗੱਲਾਂ ਕਰਦੇ ਨੇ। ਪੰਜਾਬ ਦੇ ਲੋਕ ਤਾਂ ਨਸ਼ਾ ਜਾਣਦੇ ਹੀ ਨਹੀਂ ਸੀ। ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਨਸ਼ੇ ਦਾ ਕਿ ਨਸ਼ਾ ਹੁੰਦਾ ਕੀ ਚੀਜ਼ ਹੈ, ਔਰ ਨਸ਼ਾ ਦਿੱਤਾ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਲੋਕਾਂ ਨੂੰ। ਔਰ ਅੱਜ ਜੇਕਰ ਕਿਸਾਨਾਂ ਨੂੰ ਗੱਲ ਕਰੀ ਜੇ ਕਹਿ ਰਹੇ ਨਾ ਵੀ ਕਿਸਾਨ ਨਸ਼ਾ ਦੇ ਕੇ ਲੋਕਾਂ ਤੋਂ ਕੰਮ ਕਰਵਾਉਂਦੇ ਨੇ ਮਜ਼ਦੂਰਾਂ ਤੋਂ, ਮੈਨੂੰ ਇਹ ਗੱਲ ਇਹਨਾਂ ਦੀ ਬਿਲਕੁਲ ਬੇਬੁਨਿਆਦ ਹੈ। ਰਤੀ ਭਰ ਵੀ ਇਹਦੇ ਵਿੱਚ ਸੱਚਾਈ ਨਹੀਂ। ਕਿਸਾਨ ਨਸ਼ਾ ਕਿਉਂ ਦੇਗਾ ਕਿਸੇ ਨੂੰ, ਕੀ ਮਤਲਬ ਹੈ? ਕੰਮ ਸਾਡਾ ਜਿਹੜਾ ਅਸੀਂ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਹਾਂ, ਸਾਰੇ ਏਕਤਾ ਬਣਾ ਕੇ ਕੰਮ ਕਰ ਰਹੇ ਹਾਂ, ਇਹ ਇੱਕ ਤਰ੍ਹਾਂ ਦੀ ਉਸ ਏਕਤਾ ਨੂੰ ਤੋੜਨ ਦੀ, ਉਸ ਏਕਤਾ ਨੂੰ ਨਖੇੜਨ ਦੀ ਇੱਕ ਉਹਨਾਂ ਦੀ ਕੁਝ ਹੀ ਸਾਜਿਸ਼ ਹੈ, ਚਾਲ ਹੈ, ਜਿਹਨੂੰ ਕਿਸੇ ਵੀ ਕੀਮਤ ਦੇ ਉੱਤੇ ਮਤਲਬ ਲੋਕ ਚੱਲਣ ਕਾਮਯਾਬ ਨਹੀਂ ਹੁੰਦੇ। ਦੇਖੋ ਪੋਲੀਟੀਕਲ ਪਾਰਟੀਆਂ ਅੱਜ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਊਗੀ, ਪਿੱਛੇ ਜਦੋਂ ਇਲੈਕਸ਼ਨ ਹੋ ਕੇ ਹਟੀ ਹੈ ਨਗਰ ਨਿਗਮ ਦੀ, ਉਹਦੇ ਵਿੱਚ ਬਹੁਤ ਸਾਰੇ ਥਾਵਾਂ ਤੋਂ ਇਹ ਮੰਗ ਕੀਤੀ ਗਈ ਹੈ ਕਿ ਸਾਨੂੰ ਜਿਹੜਾ ਚੋਣ ਨਿਸ਼ਾਨ ਹੈ ਉਹ ਐਗਰੀਕਲਚਰ ਨਾਲ ਜੁੜਦਾ ਚੋਣ ਨਿਸ਼ਾਨ ਦਿੱਤਾ ਜਾਵੇ। ਕਿਉਂ? ਮਤਲਬ ਕੀ ਹੈ ਉਹਨਾਂ ਦਾ? ਉਹ ਇੱਕ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਅੱਜ ਖੇਤੀ ਦੇ ਨਾਲ ਲੋਕ ਜੁੜਦੇ ਨੇ, ਖੇਤੀ ਦੇ ਨਾਂ 'ਤੇ ਜਨਤਾ ਜੁੜਦੀ ਹੈ, ਅਤੇ ਜਿਹੜਾ ਚੋਣ ਨਿਸ਼ਾਨ ਹਲਦਾ ਲੈ ਜੂਗਾ ਸ਼ਾਇਦ ਲੋਕਾਂ ਦੀ ਉਹਦੇ ਨਾਲ ਸਹਿਮਤੀ ਆ ਜਾਵੇ, ਅਤੇ ਲੋਕ ਉਹਦੇ ਨਾਲ ਮਤਲਬ ਵੋਟਾਂ ਪਾ। ਉਹੀ ਗੱਲ ਇਹਨਾਂ ਦੀ ਇਹ ਜਿਹੜਾ ਅੱਜ ਬੜੀਆਂ ਬੜੀਆਂ ਮਹਾਂ ਸਭਾਵਾਂ ਕੀਤੀਆਂ ਜਾ ਰਹੀਆਂ, ਉਹਨਾਂ ਦਾ ਵੀ ਮਕਸਦ ਇਹੀ ਹੈ, ਨਾ ਕਿਸਾਨੀ ਦਾ ਦਿੱਤਾ ਜਾ ਰਿਹਾ ਬਟ ਕਰਨੀ ਉਹਨਾਂ ਲੋਕਾਂ ਨੇ ਆਪਣੀ ਰਾਜਨੀਤੀ ਹੈ। ਅਗਰ ਉਹਨਾਂ ਲੋਕਾਂ ਨੂੰ ਸੱਚੀਆਂ ਇਮਾਨਦਾਰੀ ਨਾਲ ਕਿਸਾਨੀ ਦਾ ਦਰਦ ਹੋਵੇ ਤਾਂ ਉਹਨਾਂ ਨੂੰ ਅਜਿਹਾ ਕੁਛ ਕਰਨ ਦੀ ਬਜਾਏ ਸਗੋਂ ਜਿੱਥੇ ਬੈਠੇ ਨੇ ਨਾ ਉੱਥੇ ਕਰਨਾ ਚਾਹੀਦਾ ਹੈ। ਉੱਥੇ ਤਾਂ ਕੀ ਕਰ ਰਹੇ ਨੇ, ਉਹਦਾ ਬਿਲਕੁਲ ਕਿਸਾਨਾਂ ਦੇ ਉਲਟਾ। ਜਿਵੇਂ ਹੁਣ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਕਿਸਾਨ ਸਭਾਵਾਂ ਕਰਦੀ ਹੈ, ਦੂਸਰੇ ਪਾਸੇ ਕੀ ਕਰ ਰਹੀ ਹੈ ਆਮ ਆਦਮੀ ਪਾਰਟੀ? ਜੇਕਰ ਕਿਸਾਨਾਂ ਦੇ ਖਿਲਾਫ਼ ਆਏ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਵਿੱਚ ਜਿਹੜੀਆਂ ਅਮੈਂਡਮੈਂਟਸ ਕੀਤੀਆਂ ਨੇ ਉਹਨਾਂ ਨੂੰ ਲਾਗੂ ਕਰਨ ਦੀ ਗੱਲ ਆਈ ਹੈ, ਕਿ ਉਹਦੇ ਵਿੱਚ ਜਦੋਂ ਉਹਨੂੰ ਲਾਗੂ ਕਰਨ ਵਾਸਤੇ ਰਿਕਮੈਂਡ ਕਰਨ ਦੀ ਗੱਲ ਆਉਂਦੀ ਹੈ ਅਤੇ ਉਦੋਂ ਭਗਵੰਤ ਮਾਨ ਜੀ ਉੱਥੇ ਵਿੱਚ ਬੈਠੇ ਨੇ ਅਤੇ ਉਹਨੂੰ ਉਹਦੇ 'ਤੇ ਮਤਲਬ ਵੋਟ ਪਾਉਂਦੇ ਨੇ, ਉਹਨੂੰ ਯੈਸ ਕਰਦੇ ਆ। ਫਿਰ ਇਹਨੂੰ ਕੀ ਕਹਾਂਗੇ ਕਿ ਇਹ ਕਿਸਾਨਾਂ ਦੇ ਨਾਲ ਨੇ, ਕਿਸਾਨਾਂ ਦੇ ਖਿਲਾਫ਼ ਨੇ ਅੰਦਰੋਂ, ਲੇਕਿਨ ਕਿਸਾਨਾਂ ਨੂੰ ਦਾ ਇੱਕ ਨਾਂ ਵਰਤ ਕੇ ਇੱਕ ਲੋਕਾਂ ਦੇ ਇਕੱਠ ਕਰਕੇ ਉਸ ਜ਼ਰੀਏ ਦੇ ਨਾਲ ਆਪਣੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਇਸ ਤੋਂ ਸਿਵਾ ਹੋਰ ਇਹਨਾਂ ਦੇ ਅੰਦਰ ਕੋਈ ਰਤੀ ਭਰ ਵੀ ਕਿਸਾਨ ਹਿਤੈਸ਼ੀ ਕੋਈ ਗੱਲ ਹੈ ਨਹੀਂ। ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਤੋਂ ਇਲਾਵਾ ਮਜ਼ਦੂਰ ਵਿਦਿਆਰਥੀ ਜਾਂ ਮੁਲਾਜ਼ਮਾਂ ਦੀਆਂ, ਉਹਨਾਂ ਜਥੇਬੰਦੀਆਂ ਨਾਲ ਸਾਡਾ ਇੰਟਰੈਕਸ਼ਨ ਹੈ ਸੰਯੁਕਤ ਕਿਸਾਨ ਮੋਰਚੇ ਦਾ, ਕਿਉਂਕਿ ਕਿਸਾਨਾਂ ਦਾ ਵਾਢੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹਫ਼ਤੇ ਬਾਅਦ। ਇਸ ਵਾਢੀ ਦੇ ਸੀਜ਼ਨ ਦੌਰਾਨ ਅਤੇ ਵਾਢੀ ਤੋਂ ਬਾਅਦ ਇਸ ਅੰਦੋਲਨ ਦੇ ਵਿੱਚ ਪੰਜਾਬ ਦੀ ਜਨਤਾ ਨੇ ਜਿਵੇਂ ਪਹਿਲਾਂ ਸ਼ਮੂਲੀਅਤ ਕੀਤੀ ਹੈ ਅਤੇ ਕਰ ਰਹੀ ਹੈ, ਇਸ ਨੂੰ ਹੋਰ ਵਧਾਉਣ ਵਾਸਤੇ ਕੀ ਰਣਨੀਤੀ ਲਈ ਜਾਵੇ, ਇਹ ਇਹਨਾਂ ਨਾਲ ਅਸੀਂ ਇੱਥੇ ਵਿਚਾਰ ਚਰਚਾ ਕਰ ਲਈ ਆਏ ਹਾਂ। ਲੁਧਿਆਣੇ ਦੇ ਵਿੱਚ ਮੀਟਿੰਗ ਰੱਖੀ 3 ਤਰੀਕ ਦੀ ਅੱਜ ਦੀ, ਸੋ ਮੁੱਖ ਤੌਰ 'ਤੇ ਉਹਨਾਂ ਦੇ ਸੁਝਾਵਾਂ ਦੇ ਨਾਲ ਉਹ ਕਿਵੇਂ ਸੋਚਦੇ ਨੇ, ਕਿੰਨੀ ਜਨਤਾ ਹੋਰ ਲੈ ਕੇ ਜਾ ਸਕਦੇ ਨੇ, ਤਨ ਮਨ ਧਨ ਨਾਲ ਜਾਣੀ ਕਿਵੇਂ ਯੋਗਦਾਨ ਪਾ ਸਕਦੀ ਪੰਜਾਬ ਦੀ ਜਨਤਾ। ਪਹਿਲਾਂ ਪੰਜਾਬ ਦੀ ਜਨਤਾ ਤੋਂ ਬਗੈਰ ਇਹ ਅੰਦੋਲਨ ਇੰਨਾ ਲੰਬਾ ਚੱਲ ਨਹੀਂ ਸੀ ਸਕਦਾ, ਲੇਕਿਨ ਹਾਰਵੈਸਟਿੰਗ ਹੋਣ ਕਰਕੇ ਵੱਧ ਜ਼ਰੂਰਤ ਹੈ। ਇਹ ਪਰਸੋਂ ਚੌਥੇ ਦੀ ਆਈ ਹੋਈ ਚਿੱਠੀ ਹੈ, ਇਹ ਬਿਲਕੁਲ ਸੈਂਟਰਲ ਗਵਰਨਮੈਂਟ ਸਾਡੇ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੇ ਨੇ। ਕਦੇ ਤਾਂ ਇਹ ਹਾਰਵੈਸਟਿੰਗ ਤੋਂ ਪਹਿਲਾਂ ਕਣਕ ਦੇ ਕੁਆਲਿਟੀ ਦੇ ਜਿਹੜੇ ਬਿਆਰ ਨੇ ਉਹਨਾਂ ਨੂੰ ਬਦਲ ਦਿੰਦੇ ਨੇ, ਕਦੇ ਸਿੱਧੀ ਅਦਾਇਗੀ ਦੇ ਮਸਲੇ 'ਤੇ ਆ ਜਾਂਦੇ ਨੇ, ਕਦੇ ਇਹ ਆਪਣੀ ਉਹ ਰਜਿਸਟ੍ਰੇਸ਼ਨ ਆਫ ਲੈਂਡ ਦੀ ਗੱਲ ਕਰਦੇ ਨੇ, ਕਦੇ ਆਹ ਚਿੱਠੀ ਜਿਹੜੀ ਆਈ ਹੈ ਇਹ ਬਿਲਕੁਲ ਗਲਤ ਗੱਲ ਹੈ। ਸਾਡੀਆਂ ਯੂਨੀਅਨਾਂ ਨੇ ਬਾਰਡਰ ਏਰੀਆ 'ਚ ਲੈ ਕੇ ਫਿਰੋਜ਼ਪੁਰ ਤੋਂ ਲੈ ਕੇ ਪਠਾਨਕੋਟ ਤੱਕ ਸਾਨੂੰ ਕਦੇ ਵੀ ਕੋਈ ਇਸ ਕਿਸਮ ਦੀ ਸ਼ਿਕਾਇਤ ਨਹੀਂ ਮਿਲੀ ਕਿ ਕਿਸਾਨਾਂ ਨੂੰ ਬੌਂਡਡ ਕਿਸਾਨ ਨੇ ਜਿਹੜੇ ਬੌਂਡਡ ਲੇਬਰ ਪ੍ਰਵਾਸੀ ਮਜ਼ਦੂਰਾਂ ਨੂੰ ਰੱਖਣ ਵਾਸਤੇ ਉਹਨੂੰ ਨਸ਼ਿਆਂ 'ਤੇ ਕਰਦੇ ਨੇ। ਇਹ ਬਿਲਕੁਲ ਸੈਂਟਰ ਸਰਕਾਰ ਦੀ ਝੂਠੀ ਚਿੱਠੀ ਆ, ਇਹਨੂੰ ਵਾਪਸ ਲੈਣਾ ਚਾਹੀਦਾ ਸੈਂਟਰ ਸਰਕਾਰ। ਹਾਂ ਦੇਖੋ, ਟਿਕੈਤ ਦੇ ਉੱਤੇ ਜੋ ਮੈਨੂੰ ਪਤਾ ਲੱਗਿਆ 2 ਪੰਚਾਇਤਾਂ ਸੀ ਕੱਲ੍ਹ ਅਲਵਰ ਜ਼ਿਲ੍ਹੇ 'ਚ। ਪਹਿਲੀ ਪੰਚਾਇਤ ਤੋਂ ਜਦੋਂ ਕਰਕੇ ਦੂਜੀ ਜਗ੍ਹਾ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਕਾਲੇ ਝੰਡੇ ਲੈ ਕੇ ਖੜ੍ਹੇ ਸੀ ਬੰਦੇ, ਉਹਨਾਂ ਨੇ ਗੱਡੀ ਨੂੰ ਰੋਕਿਆ, ਉਹਨਾਂ ਦੇ ਸਿਆਹੀ ਸੁੱਟੀ, ਫਿਰ ਉਹਨਾਂ ਦੀ ਗੱਡੀ ਦੀ ਤੋੜ ਭੰਨ ਕੀਤੀ, 2 ਗੱਡੀਆਂ ਦੇ ਸ਼ੀਸ਼ੇ ਟੁੱਟੇ ਨੇ। ਇਹ ਜਿਹੜੀ ਉਹ ਕਰ ਰਹੇ ਨੇ ਇਸ ਕਿਸਮ ਦੇ ਜਿਹੜੇ ਉਹ ਮਤਲਬ ਕਿ ਐਂ ਕਹਿ ਲਓ ਵੀ ਇੱਕ ਤਰ੍ਹਾਂ ਦੇ ਕਿਸਾਨਾਂ ਦੇ ਅੰਦੋਲਨ ਤੋਂ ਘਬਰਾ ਕੇ BJP ਜਾਂ ਉਹਦੀਆਂ ਸਹਿਯੋਗੀ ਜਥੇਬੰਦੀਆਂ ਇਸ ਕਿਸਮ ਦੀ ਹਿੰਸਾ 'ਤੇ ਉੱਤਰ ਆਈਆਂ ਨੇ, ਇਹ ਬਹੁਤ ਗਲਤ ਗੱਲ ਹੈ।
ਇਹਦੀ ਨਿੰਦਾ ਤਾਂ ਕੀਤੀ ਹੋ ਜਾਣੀ ਚਾਹੀਦੀ ਹੈ, ਨਾਲ ਜਿਹੜੇ ਵਿਅਕਤੀਆਂ ਨੇ ਕੀਤਾ ਵੈਸੇ ਕੁਛ ਤਾਂ ਉੱਥੇ ਅਰੈਸਟਾਂ ਕਰ ਲਈਆਂ, ਉਹਨਾਂ ਦੀਆਂ ਅਰੈਸਟਾਂ ਕਰਨੀਆਂ ਚਾਹੀਦੀਆਂ ਨੇ। ਇਹ ਅੰਦੋਲਨ ਦੇ ਵਿੱਚ ਵਾਇਲੈਂਸ ਕਰਨ ਦੇ ਵਾਸਤੇ ਜੇ BJP ਇਸ ਕਿਸਮ ਦੇ ਹੱਥ ਕੰਡੇ ਵਰਤਦੀ ਹੈ ਤਾਂ ਉਹਨੂੰ ਭੁੱਲ ਜਾਣਾ ਚਾਹੀਦਾ ਕਿ ਇਹ ਅੰਦੋਲਨ ਸ਼ਾਂਤਮਈ ਚੱਲ ਰਿਹਾ ਸੀ, ਚੱਲੇਗਾ, ਸ਼ਾਂਤਮਈ ਰਹੇਗਾ, ਨੰਬਰ 1। ਨੰਬਰ 2, ਇਹਨਾਂ ਦੀਆਂ ਇਹ ਕਾਰਗੁਜ਼ਾਰੀਆਂ ਕਰਕੇ ਅੰਦੋਲਨ ਦੇ ਵਿੱਚ ਸ਼ਮੂਲੀਅਤ ਹੋਰ ਵੱਡੀ ਪੱਧਰ 'ਤੇ ਲੋਕਾਂ ਦੀ ਹੋਊ। ਸੋ ਦੇਖਣਾ ਹੋਵੇਗਾ ਕਿ ਆਖਿਰ ਕਦੋਂ ਤੱਕ ਕੇਂਦਰ ਸਰਕਾਰ ਆਪਣਾ ਤਾਨੇਸ਼ਾਹ ਰਵੱਈਆ ਛੱਡਦੀ ਹੈ ਅਤੇ ਆਖਿਰ ਕਦੋਂ ਤੱਕ ਦੇਸ਼ ਦਾ ਅੰਨਦਾਤਾ ਐਵੇਂ ਹੀ ਸੜਕਾਂ ਦੇ ਉੱਤੇ ਰਾਤਾਂ ਕੱਟਣ ਨੂੰ ਮਜਬੂਰ ਹੋਵੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ।